او میرے عزت دار لوگوں، جان دیو جو دین حسین بچایا تے ساڈے واسطے بچایا، انجی ہے جڑی گل میں پوچھنی ہے وہ یہ ہے، جو حسین مولا سوکھا بچایا یا اوکھا بچایا؟ اللہ تعالیٰ بھلا کرے، جیڑی شے اوکھی بچائی وجے بندہ وہ قدردان ہوں یا بے قدرا ہوں؟ جواب دیا ہے، اپنے آپ تو پوچھئے، جیڑا دین حسین بہنوں دے برکے قربان کر کے میرے تائیں پہنچایا ہے، میں اس دین دا قدردان ہاں یا اس دین دی بے قدری کریں دا پیا؟ اگر تا جواب آوے میں قدردان ہاں، تو تیری عبادت ملائکہ دی عبادت تو افضل ہے. اگر جواب آوی جو میں دین دی بے قدری کریں دا پیا، ہنے موقع ہی واپس آواں، معافی منگ لے. اگر ہور نو معافی مل سکتی ہے تو تا آزادار ہے. برا خون دیتا بھین چادر دیتی، برا واسطے خون دیونا سوکھا، بھین واسطے چادر دیونا. سن رویندی اے گل اے، جو کلمہ پڑھن والے ہاں بھین نو بھی ماریا ہے، برا نو بھی ماریا ہے. گل سمجھی نے بیران ماریا نے تا بھین نو ہی ماریا نے. نبی دے بچڑے حسین نو ایک وار ماریا نے، نبی دیاں دھیاں کربلا تو شام تائیں ہر روز مرندے آئے، کہ ویلے نیزے دیانیاں مرندے آئے، کہ ویلے تازیانے مرندے آئے. او میں بسم اللہ کروں، میں بسم اللہ کروں. جتنا بھی ماریا نے، علی دی دھی دا حوصلہ پست نہیں ہویا، بی بی دی حوصلے ترٹے نہیں، جتنے بھی انہ ظلم کیتے ہیں بی بی ثابت قدم رہی. جڑا مقصد آئی اس مقصد تو بی بی ایک قدم پیچھا نہیں ہٹایا، جتنے ظلم کر سکتے ہیں انہ کیتے. انہ چادر لائی ہے جو ایڈی وڈی پردہ دار ہے، چادر لاہن دے بعد مر ویسی. اللہ شفا سے دے وے. ساڈے ملت دے بزرگ عالم دین ملک اعجاز حسین قبلا وہ فرمیندیاں، علی دی دی خالی ذہن کربلا نہیں آئی. اگر خالی ذہن آئی ہویا، جس ویلے چادر لتھی آئی اتھائی مر بجیا. پہلے نانے ڈسایا میری دھی برکا قربان کرے سے، وت بابے وت بھرا وت چھوٹے بھرا حسین سمجھایا. داویں دی رات تائیں حسین ذہنی طور تے تربیت کرے درے، اما دی جائی اگاں شامیں تے میری منزل کربلا ہے. حوصلہ ڈیوین دی آئی، ویر تو کربلا نبھا میں شام نبھیسا. او میرے عزت دار لوگوں، میرے مولا دے عزت داروں، اے جڑی رہائی ہوئی ہے نا سادات دی، بسم اللہ کرا، اے گل درست نہیں ہے جو پیغمبر خواب وچ ملے تے یزید نو آکھیا میری امت میری اولاد نو رہا کر. نہیں، رہائی دا سبب بی بی سیدہ زینب دا او انقلاب آ جس دی بنیاد بی بی شام وچ رکھی ہے. اودی تھوڑی جی وضاحت کیتی ونجا، یزید دی طرف آرڈر ہویا، عمرا جرنیل روسا دیاں عورتاں نوے کپڑے پاؤ، خوشبواں لاؤ، کنیزاں نال رلاؤ، زندان وچ ون کے اس بی بی دی توہین کرو تاکہ اس دا حوصلہ ترٹ جائے. یہ کنیزاں دے رلے آئیاں، انہاں زندان وچ کرسیاں وچھائیاں، آپ کرسیاں تے بیٹھیاں، علی دی دھی مٹی تے بیٹھی ہے. گل سمجھائے، میں انقلاب پہ دستا، کربلا دا اثر کتنا ہے. مٹی تے بیٹھی ہے، یہ بلے نہیں رہی ہیں، بی بی چپ کر کے سن دی رہی. جلے اے مائیاں چپ کر گئی ہیں، ہن سر چا کے علی دی دھی پوچھ دی ہے، بی بیاں کلمہ کہندا پڑھ دیاں، جھکے ہوئے سر نالا دیاں مدینے والے محمد دا، حیدر قرار دے لہجے پوچھ دی ہے، شرم نہ نہیں آؤں گا جس محمد دا کلمہ پڑھ دیاں او دی دھی دی توہین کرے دیاں. یہ گل سن کے انہیں کرسی چھوڑی ہے تے مٹی تے آئی، معافی مانگ کے آدیاں، بی بی سان پتہ نہ تو نبی دی تھی ہے،
ਵਤ ਬੀਬੀ ਦੱਸਿਆ ਹੁਸੈਨ ਕੌਣ ਏ, ਯਜ਼ੀਦ ਕੌਣ ਏ। ਬੀਬੀ ਕਰਬਲਾ ਬਿਆਨ ਕੀਤੀ, ਮਕਸਦ ਏ ਹੁਸੈਨ ਬਿਆਨ ਕੀਤਾ, ਯਜ਼ੀਦ ਦੇ ਨਜਸ ਚਿਹਰੇ ਨੂੰ ਬੇਨਕਾਬ ਕੀਤਾ, ਹੁਸੈਨ ਦਾ ਤੈਯਬ ਤਾਹਿਰ ਚਿਹਰਾ ਜ਼ਾਹਿਰ ਕੀਤਾ। ਵਤ ਦੱਸਿਆ ਮੇਰਾ ਵਿਰਾ ਕਿਵੇਂ ਕੁੱਠਾ, ਮੇਰੇ ਬੱਚੜੇ ਕਿਵੇਂ ਕੁੱਠੇ, ਮੇਰੇ ਭਤਰੀਜੇ ਕਿਵੇਂ ਕੁੱਠੇ। ਇਹ ਜਿਹੜੇ ਔਰਤਾਂ ਜ਼ਿੰਦਾਨ ਚੋਂ ਨਿਕਲੀਆਂ, ਹਰ ਗਲੀ ਚ ਕੋਹਰਾਮ ਬਾਬਾ ਹੋਇਆ, ਗਲੀ ਚ ਰੋਮੀਆਂ ਆਏ, ਯਜ਼ੀਦ ਅੱਲਾ ਲਾਨਤ ਕਰੀ, ਨਬੀ ਦਾ ਘਰ ਬਰਬਾਦ ਕੀਤਾ। ਸੁਣਿਆ ਜਵਾਨੋ, ਜਿਹੜੇ ਇਹਨਾਂ ਦੇ ਮਰਦ ਘਰ ਆਉਂਦੇ ਆ, ਇਹ ਇੰਜ ਖਾਣਾ ਸਟੇਂਦੀਆਂ ਜਿਵੇਂ ਕੁੱਤੇ ਨੂੰ ਸਟੀਂਦਾ। ਉਹ ਆਦਿਆਂ ਨੇ ਇਸ ਗੁਸਤਾਖੀ ਦੀ ਵਜ੍ਹਾ ਅਗਵਾ ਦੀਆਂ, ਉਹ ਖੁਦਾ ਤੁਹਾਡੇ ਤੇ ਲਾਨਤ ਕਰੇ, ਤੁਸਾਂ ਆਦਿਆ ਉਹ ਪੱਥਰ ਮਾਰੋ। ਉਹ ਬਾਗੀ ਦੀਆਂ ਭੈਣਾਂ ਜਿਹੜੇ ਅਸਾਂ ਮਿਲਣ ਗਈਆਂ, ਸਾਨੂੰ ਤਾਂ ਦੱਸਿਆ ਮੈਂ ਮੁਹੰਮਦ ਦੀ ਧੀ ਆ। ਹਰ ਰੋਜ਼ ਵਹਿੰਦੀਆਂ ਬੀਬੀ ਹੁਸੈਨ, ਮੈਂ ਬਿਸਮਿਲਾ ਕਰਾਂ, ਸਾਨੂੰ ਤਾਂ ਦੱਸਿਆ ਮੈਂ ਮੁਹੰਮਦ ਦੀ ਧੀ ਆ। ਹਰ ਰੋਜ਼ ਵਹਿੰਦੀਆਂ ਬੀਬੀ ਹੁਸੈਨੀਅਤ ਦੱਸੈਂਦੀ ਆਈ। ਨਤੀਜਾ ਇਹ ਨਿਕਲਿਆ ਏ, ਘਰ ਆਉਂਦਿਆਂ ਏ ਬੀਵੀਆਂ ਇਹਨਾਂ ਦੀ ਗੱਲ ਨਾ ਮੰਨਦੀਆਂ, ਔਲਾਦ ਇਹਨਾਂ ਦੀ ਨਾ ਫਰਮਾਨੀ ਕਰਦੇ ਆ। ਜੋ ਤੁਸਾਂ ਔਲਾਦ ਦੇ ਰਸੂਲ ਦੇ ਕਾਤਿਲ ਹੋ, ਇਹਨਾਂ ਵੰਜ ਕੇ ਆਖਿਆ ਯਜ਼ੀਦ, ਅਗਰ ਉਹ ਬੀਬੀ ਢੇਰ ਅਰਸਾ ਕੈਦ ਰਹਿ ਗਈ, ਨਾ ਸਾਡੀ ਵਜ਼ਾਰਤ ਬਚਦੀ ਹੈ, ਨਾ ਤੇਰੀ ਹਕੂਮਤ ਬਚਦੀ ਹੈ। ਮਜਬੂਰ ਹੋ ਕੇ ਆਦਾਈ ਸੱਜਾ ਤੇਰੀਆਂ ਕੈਦਾਂ ਰਿਹਾ। ਉਹ ਮੈਂ ਬਿਸਮਿਲਾ ਕਰਾਂ, ਸੁਣ ਲੈ ਸੋ, ਹੌਸਲਾ ਔਰ ਜਿਗਰ ਹੈ ਤਾਕੀਕ ਸੁਣਨ ਦਾ। ਇਹ ਸਾਲ ਵਾਲੀ ਰਿਵਾਇਤ ਵੀ ਜ਼ਈਫ ਹੈ, ਯਜ਼ੀਦ ਦੀ ਜੁਰਅਤ ਨਹੀਂ ਜੋ ਵਾਰਿਸ ਏ ਇਲਮ ਅਲੀ ਦੀ ਮਖਦੂਮਾ ਕੌਨੈਨ ਨੂੰ ਢੇਰ ਅਰਸਾ ਸ਼ਾਮ ਵਿੱਚ ਪਾਬੰਦ ਕਰਕੇ ਰੱਖੇ ਆ। ਹਰ ਘਰੋਂ ਇਨਕਲਾਬ ਵਫਾ ਹੋਇਆ, ਅੱਠ ਸਫ਼ਰ ਆਈ, ਕਿਤਨਾ ਅੱਠ ਸਫ਼ਰ ਆਈ। ਯਜ਼ੀਦ ਆਦੇ ਸੱਜਾ ਤੇਰੀਆਂ ਕੈਦਾਂ ਰਿਹਾ, ਸੈਯਦ ਆਦਾ ਇਵੇਂ ਨਾ ਗਿਨਸਾ ਰਿਹਾਈ, ਲੁੱਟੇ ਹੋਏ ਤਬਰੁਕਾਤ ਵਾਪਸ ਵਾਲਾ, ਸ਼ਹੀਦਾਂ ਦੇ ਸਰ ਡੇ ਸ਼ਾਮ ਵਿੱਚ ਇੱਕ ਵੱਡੀ ਸਾਰੀ ਹਵੇਲੀ ਖਾਲੀ ਕਰਾ। ਸ਼ਾਮ ਦੀਆਂ ਔਰਤਾਂ ਨੂੰ ਬੁਲਾ, ਮੇਰੀ ਪੁੱਪੀ ਦੱਸਣਾ ਚਾਹੁੰਦੀ ਹੈ ਹੁਸੈਨੀਅਤ ਕਿਆ ਹੈ ਔਰ ਯਜ਼ੀਦੀਅਤ ਕਿਆ ਹੈ। ਮਰਹਬਾ, ਜਿਹੜੇ ਮਿਲ ਗਏ ਤਬਰੁਕਾਤ ਲੁੱਟੇ ਹੋਏ, ਮੈਂ ਵੈਣ ਕਰਨ ਲੱਗਾ, ਅਗਰ ਹਾਏ ਨਿਕਲੀ ਤਾਂ ਮੈਨੂੰ ਦੁਆ ਕਰ ਛੋੜੇ। ਇਵੇਂ ਚਾਦਰਾ ਚਾ ਕੇ ਸਜਾਦ ਮਸੂਰਾ ਚਾਏ ਵੜੇ ਦਾ ਬੈਠੇ, ਜਿਹੜਾ ਮਸਾਇਬ ਦਾ ਲਫ਼ਜ਼ ਬਣਨਾ ਉਹ ਇਹ ਜੋ ਚਾਦਰਾਂ ਬਚ ਗਈਆਂ ਮਸੂਰਾ ਮੁੱਕ ਗਈਆਂ। ਅੱਲਾਹੁ ਅਕਬਰ, ਅੱਲਾਹੁ ਅਕਬਰ। ਕੋਈ ਸਮਝਿਆ ਮੇਰੀ ਗੱਲ, ਕੋਈ ਸਮਝਿਆ ਹੋਵੇ, ਅੱਲਾ ਤੁਹਾਨੂੰ ਜਦਾ ਖੈਰ ਦੇ। ਚਾਦਰਾਂ ਬਚ ਗਈਆਂ ਮਸੂਰਾਂ ਮੁੱਕ ਗਈਆਂ, ਇੱਜ਼ਤ ਲਿਆ ਵਤ ਹਰ ਬੀਬੀ ਨੂੰ ਉਸਦੇ ਵਾਰਿਸ ਦਾ ਸਰ ਦਿੰਦਾ। ਮੈਂ ਆਦਾ ਜਲੇ ਅਕਬਰ ਦਾ ਸਰ ਆਇਆ ਹੈ, ਲੈਲਾ ਇਸਤਕਬਾਲ ਕੀਤਾ ਹੈ। ਜਿਸ ਵੇਲੇ ਕਾਸਿਮ ਦਾ ਸਰ ਆਇਆ ਹੈ, ਬੀਬੀ ਫਰਮਾ ਉੱਠੀ ਹੈ ਇੱਕ ਸਾਰੀ ਉਹ ਜੀ ਹੈ ਜੈਕੂ ਗਿੰਨਣ ਵਾਸਤੇ, ਹਰ ਬੀਬੀ ਉੱਠ ਖੜੀ ਹੋਈ ਹੈ। ਉਹ ਕਹਿੰਦਾ ਸਰ ਆਈ ਰਬਾਬ ਦੇ ਛੇ ਮਹੀਨਾ ਦੇ ਅਸਗਰ ਦਾ ਸਰ। ਅੱਜ ਰੁਕਮ ਅੱਲਾ, ਅੱਜ ਰੁਕਮ ਅੱਲਾ, ਅੱਜ ਰੁਕਮ ਅੱਲਾ। ਮਰਹਬਾ, ਮਰਹਬਾ, ਅੱਲਾ ਵਸਦਾ ਰੱਖੀ ਇੱਜ਼ਤ ਆਲੇ ਇਹਨੇ ਬਾਬੇ ਦਾ ਸਰ ਚਾਈ ਖੜੇ ਛੱਡ ਮਾਰ ਗਿਆ ਤੇ ਬੂਬੀ ਅੰਮਾ ਬਿਰਾ ਮਿਲਣ ਆਈ। ਸ਼ਹੀਦਾਂ ਦੇ ਸਰ ਮਜ਼ਦੂਰਾਂ ਦੇ ਕੋਲ, ਅਲੀ ਦੀਦੀ ਸ਼ਾਮ ਦੀਆਂ ਔਰਤਾਂ ਨਾ ਦੇ ਦੀਨ ਦਸਾਇਆ, ਬਿਰਾ ਦੀ ਸ਼ਹਾਦਤ ਦਸਾਈਏ, ਬਾਬੇ ਦਾ ਪੈਗਾਮ ਸੁਣਾਇਆ, ਟੁਰ ਪੀਏ ਕਾਫਲਾ ਜਾਂਦੇ ਤ੍ਰੈ ਮਹਿਮਾਨ ਆਏ। ਅੱਲਾਹੁ ਅਕਬਰ, ਅੱਲਾਹੁ ਅਕਬਰ। ਜਲਦੀ ਕਰ ਛੋੜੀ, ਜਲਦੀ ਕਰ ਛੋੜੀ। ਉਠਾਈ ਆ ਕੇ ਰੁਕਿਆ ਹੈ ਜਿੱਥੋਂ ਦੋ ਰਸਤੇ ਨਿਕਲਦੇ ਆਏ, ਸਜਾਦਾ ਦਿਨ ਇੱਕ ਰਸਤਾ ਮਦੀਨਾ ਦਵੈਂਦਾ ਦੂਜਾ ਕਰਬਲਾ। ਇਹ ਦਸਾ ਪਹਿਲੇ ਮਦੀਨੇ ਵੈਸੋ ਜਾਂ ਕਰਬਲਾ। ਬੀਬੀਆਂ ਦੀ ਸਜਾਦ ਕਰਬਲਾ ਲੈਵਨ, ਜਿਹੜੇ ਮੈਂ ਟੁਰੀ ਆਏ ਮਿਲਾਸ਼ ਧੁੱਪ ਤੇ ਪਈ ਆਈ।
ਮਰਹਬਾ ਮਰਹਬਾ। ਮੈਂ ਬਿਰਾ ਦੀ ਕਬਰ ਵੇਖਣਾ ਚਾਹੁੰਦੀ ਜਿਹੜੇ ਕਰਬਲਾ ਤੋਂ ਕਾਫਲਾ ਟੁਰਿਆ ਹੈ। ਹਰ ਮੰਜ਼ਲ ਤੇ ਪੁੱਛਦੀ ਆਈ ਸਜਾਦ ਅਜਾ ਕਰਬਲਾ ਚੋਖੀ ਦੂਰ ਹੈ। ਨਹੀਂ ਗੱਲ ਨਹੀਂ ਸਮਝ, ਮੈਂ ਸਮਝਾਉਂਦਾ ਜ਼ਰਾ ਹੌਸਲੇ ਨਾਲ, ਮੈਂ ਨੌਕਰ ਹਾਂ। ਜਿਹੜੇ ਪਹਿਲੀ ਵਾਰੀ ਸਵਾਰੀ ਤੇ ਗਏ ਹੋ ਤੁਹਾਡਾ ਤਜਰਬਾ ਉਹ ਸੀ ਜਿਹੜੇ ਇਰਾਕ ਵਿੱਚ ਦਾਖਲ ਹੋਣੇ ਤੇ ਸਾਲਾਰ ਕਰਬਲਾ ਦੋਵੇਂ ਦੇ ਜ਼ਵਾਰ ਵੱਧ ਵੱਧ ਪੁੱਛਦੇ ਕਰਬਲਾ ਕਿਤਨੀ ਦੂਰ ਹੈ। ਉਹ ਸਾਲਾਰ ਦਸੈਂਦਾ ਰਾਂਦੇ ਇਯਾ ਭੈਣ ਦੇ ਦਿਲ ਵਿੱਚ ਤੜਪ ਆਈ ਵੱਧ ਵੱਧ ਪੁੱਛਦੀ ਆਈ ਸਜਾਦ ਅਜਾ ਕਰਬਲਾ ਕਿਤਨੀ ਦੂਰ। ਮਰਹਬਾ ਮਰਹਬਾ, ਹੌਸਲੇ ਨਾਲ ਹੌਸਲੇ ਨਾਲ। ਜ਼ਿੰਦਗੀਆਂ ਦਾ ਰਾਜ਼ ਮੈਂ ਔਖਾ ਜੁਮਲਾ ਪਿਆ ਪੜਨਾ। ਜੇਲੇ ਕਰਬਲਾ ਪਹੁੰਚੇ ਕੋਈ ਨਹੀਂ ਜਾਬਰ ਰੋਕਿਆ, ਜਾਬਰ ਇਹ ਨਹੀਂ ਆਖਿਆ ਜੋ 9 ਮੀਲ ਦਾ ਵੱਲਾ ਮਾਰੋ। ਜਾਬਰ ਦੀ ਜੁਰਤ ਨਹੀਂ ਜ਼ਮਾਨੇ ਦੇ ਇਮਾਮ ਦਾ ਰਸਤਾ ਰੋਕੇ। ਜਾਬਰ ਨਵੀ ਦਾ ਸਾਹਬੀ ਆਈ ਅੱਖਾਂ ਤੋਂ ਨਵੀ ਆਈ ਸਜਾਦ ਤੇ ਪਹੁੰਚਣ ਤੋਂ ਪਹਿਲੇ ਕਬਰੇ ਹੁਸੈਨ ਤੇ ਰੋਂਦਾ ਵੇ ਜਾ। ਉਹ ਮੈਂ ਕਾਇਨਾਤ ਕੁਰਬਾਨ ਕਰਾਂ ਸੈਦ ਸਜਾਦ ਕਰੀਬ ਆਏ ਸਦ ਮਾਰ ਕੇ ਆ ਦੇਣ ਚਾਚਾ ਜਾਬੇਰ ਉੱਠੀ ਹੁਸੈਨ ਦੀ ਪੱਗ ਦਾ ਵਾਰੇ ਸਾਇਆ। ਜਾਬੇਰ ਸਜਾਦ ਨੂੰ ਗੱਲ ਨਾਲ ਲਾਇਆ ਆਦੇ ਤੇਰੇ ਬਾਬੇ ਦੇ ਅਰਮਾਨ ਤੇਰੇ ਬਿਰਾਵਾਂ ਦੇ ਅਰਮਾਨ। ਜਿਹੜੇ ਜਾਬੇਰ ਪਰਚਾ ਬੈਠਾ ਹੈ ਸੈਦਾ ਦੇ ਚਾਚਾ ਜਾਬੇਰ ਥੋੜਾ ਦੂਰ ਟੁਰਵਾਂ ਕਿਉਂ ਜੋ ਕਬਰ ਦੀ ਵਾਰੇ ਸਫੈਣ ਆ ਗਈ ਹੈ। ਆਇਓ ਮੈਂ ਕਾਇਨਾਤ ਕੁਰਬਾਨ ਕਰ ਛੋੜਾ, ਮੈਂ ਤਾਰੇਨ ਕੁਰਬਾਨ ਕਰਾਂ। ਦੋ ਜੁਮਲੇ ਹੁਸੈਨ ਦੀ ਕਬਰ ਦੇ ਨਾਲ ਭੈਣ ਦਾ ਮਾਮਲ ਬੈਠਾ ਹੈ। ਜੇਲੇ ਮਾਮਲ ਤੂੰ ਲੱਤੀਏ ਟੁਰਨ ਦੇ ਕਾਬਿਲ ਨਹੀਂ ਇਵੇਂ ਕਦਮ ਚਾਇਆ ਸੇ ਛਾਣ ਪਈ ਆਦੀ ਇਹ ਸਜਾਦ ਮੇਰਾ ਹੱਥ ਪਕੜ ਮੈਂ ਬਿਰਾ ਦੀ ਕਬਰ ਤੇ ਘੇਰਵਾ। ਜੇਲੇ ਕਬਰ ਤੇ ਪਹੁੰਚੀਏ ਬੈਠੀ ਨਹੀਂ ਇਵੇਂ ਖੜੀ ਖੜੀ ਛਾਣ ਪਈਏ ਇਯਾ ਵੈਣ ਕੀ ਦਸਵਾ ਹੁਸੈਨਾ। ਹਾਏ ਗਰੀਬੀ ਹਾਏ ਗਰੀਬੀ ਹਾਏ ਗਰੀਬੀ। ਕਾਫੀ ਦੇਰ ਰੋਂਦੀ ਰਹੀ ਵੱਤ ਪੁੱਛਦੀ ਰਹੀ ਮੇਰਾ ਅਕਬਰ ਕਿੱਥ ਦਫਨਾਇਆ ਸੈਯਦਾ ਦੇ ਬਾਬੇ ਦੇ ਰੱਲੇ ਦਫਨਾਇਆ ਵੱਤ ਪੁੱਛਿਆ ਸ ਮੇਰਾ ਅਸਗਰ ਕਿੱਥ ਦਫਨਾਇਆ। ਜੁਮਲਾ ਪੜਾ ਸੁਣ ਲੈ ਸੋ ਇਹ ਕਿਆਮਤ ਖੇਤ ਰਿਵਾਇਤ ਹੈ। ਜੇਲੇ 12 ਮੁਹਰਮ ਆਈ ਸੈਯਦ ਸਜਾਦ ਕਰਬਲਾ ਆਇਆ ਅਸਦ ਕਬੀਲੇ ਦੇ ਲੋਕ ਹੁਸੈਨ ਦੀ ਮਈਅਤ ਚਾਹੀਏ ਨਾਲੋ ਗੋਸ਼ ਦਾ ਟੁਕੜਾ ਜ਼ਮੀਨ ਤੇ ਛਣਿਆ ਉਹ ਟੁਕੜਾ ਚਾਹ ਕੇ ਆ ਦੇ ਰਾਕਾ ਤੇਰੇ ਬਾਬੇ ਦੀ ਲਾਸ਼ ਦਾ ਟੁਕੜਾ ਹੈ। ਗਰੀਬ ਰੁਣਾ ਰੋ ਕੇ ਆ ਦੇ ਬਾਬੇ ਦੀ ਲਾਸ਼ ਨਹੀਂ ਇਹ ਮੇਰੇ ਅਸਗਰ ਦਾ